सत श्री अकाल, मैं हाँ जसवीर ते टीवी पंजाब दे खबरां दे इस बुलेटिन च तुहाडा स्वागत है। सब तो पहला एक नज़र पाउने आ अज दियां खास खास खबरां ते। अमृतसर दी हैरीटेज स्ट्रीट ते अज फिर होया धमाका। डीजीपी ने कहा धमाके लई क्रूड बंब दा कीता गया इस्तेमाल। घटना दी वख-वख पहलुआं तों हो रही है जांच। मुख्यमंत्री मान ने गढ़शंकर विखे छोटी बेई प्रोजेक्ट का रख्या नींह पत्थर। मान ने कहा असी अपने मैनीफेस्टो च वातावरण नूं पहल दित्ती, दूजियां पार्टियां दे मैनीफेस्टो च हुंदी है नफरत। चरणजीत चन्नी दे बूथ कैप्चरिंग वाले बयान दा अमन अरोड़ा ने दिता जवाब। अमन अरोड़ा ने कहा कांग्रेस ने अपनी हार मनी, हाईकमान दीआं झाड़ां तों बचण लई कीती जा रही है बहानेबाजी। नवजोत सिद्धू दे मान सरकार ते तिखे हमले। सिद्धू ने कहा जिन्हां लोकां ने बदलाव लई आम आदमी पार्टी नूं वोट पाई वह अज ठग्या होया महसूस कर रहे। अते सिमरनजीत सिंह मान ने लाहौर च मारे गए पंज वार दी मृतक दे भारत लियाउण दी कीती मंग। मान ने एतराज़योग बयान दिंदिआं कहा पंज वार अतवादी नहीं सिखां दा हीरो सी। ते हुण खबरां दा विस्थार। श्री दरबार साहब नूं जांदी हैरीटेज स्ट्रीट च अज सवेरे फिर धमाका हो गया। इस तो पहला बीते शनिवार की रात को धमाका होया सी ते अज सवेरे 6 बजे मुड़ ब्लास्ट होने की खबर सामने आई। इस मौके पंजाब के DGP गौरव यादव, अमृतसर के कमिश्नर नौनिहाल सिंह समेत सीनियर पुलिस अधिकारी मौके पर पहुंचे। इस दौरान DGP और अमृतसर के कमिश्नर नौनिहाल सिंह ने दसिया कि इस वारदात लई क्रूड बंब की वरतों की गई। DGP ने कहा कि दोवें धमाकों च IED का इस्तेमाल किया गया। अगे जानकारी दिंदिआं DGP ने कहा कि बंब निरोधक दस्ते तो इलावा होर जांच टीमां मौके ते पहुंच चुकियां ने ते इस घटना दी वख-वख पहलुआं तो जांच कीती जा रही है। श्री दरबार साहिब नजदीक बनी हैरीटेज स्ट्रीट दे विच एक बार मुड़ तो ब्लास्ट होने की खबर सामने आई है। धमाका सवेर दे समय होया जिस कारण कोई जानी नुकसान नहीं हुए। इस तो पहला शनिवार रात नु भी इसे थां ते धमाका होया सी अते कहा गया सी कि रेस्टोरेंट दे विच चिमनी फटन कारण धमाका होया। हासिल जानकारी मुताबिक अज जो यह धमाका होया ए भी उसे थां ते नेड़े होया जिथे शनिवार रात ब्लास्ट दी घटना वापरी सी। मौके ते पहुंचे पंजाब दे DGP गौरव यादव ने घटना संबंधी जानकारी दिंदिया दस्सिया कि हैरीटेज स्ट्रीट दे कोल दो धमाके हुए। DGP ने कहा कि यह घट तीव्रता वाला धमाका सी जिस कारण वधेरे नुकसान तो बचा रही है। नाल ही DGP ने यह भी जानकारी सांझी की कि इन दोवां धमाकियां दे विच IED दा इस्तेमाल किया गया अते कंटेनर दे विच विस्फोटक रखा गया सी। अमृतसर दे विच दो इंटेंसिटी एक्सप्लोजन हुए है, एक सैटरडे राती 11:30 दे करीब, एक अज सोमवार सवेरे 6:15 बजे। इस दे विच जिहड़ी प्रिलिमिनरी इंटरोगेशन जिहड़ी इन्वेस्टिगेशन हुई है उस दे विच ऐ सामने आया कि यह लो इंटेंसिटी एक्सप्लोजन सीगे जिहड़े उपर जिहड़ी हैरीटेज स्टेज जिथे असी खड़े हैरीटेज स्ट्रीट दे विच इत्थे लो इंटेंसिटी एक्सप्लोजन होए हैगे। सो असी इस दी साइंटिफिकली इन्वेस्टिगेशन कर रहे हैं, साडी फोरेंसिक टीम इत्थे मौके ते हैगी ते कोई भी सानू ट्रिगरिंग मैकेनिज़म या डेटोनेटर नहीं मिलिया हैगा मौके ते। जिस तो इंज जापता हैगा कि किसी कंटेनर दे विच एक्सप्लोसिव मटीरियल रख के जिहड़ा हैगा वो एक्सप्लोजन किया गया है। एबसेंस ऑफ ट्रिगरिंग मैकेनिज़म मीनस दैट इट इज़ अ क्रूड काइंड ऑफ अ डिवाइस। असी इस नूं पूरे डीपली इन्वेस्टिगेट करांगे, असी कोई एंगल्स रूल आउट नहीं कर रहे हैगे। प्रिलिमरी है दो तीन गल्लां मैं कहना चाहवांगा कि यह किसी की मिसचिफ हैगी। इट इज़ टू अर्ली टू से कि इट इज़ मिसचिफ या इट इज़ टेरर एंगल या किसी का पर्सनल एंगल है। सो असी कोई भी एंगल रूल आउट नहीं करांगे, असी सारे एंगल्स तो डीपली इन्वेस्टिगेट करांगे। एक्सप्लोसिव्स आर वेरी क्रूडली असेंबल्ड जिहड़ा जिहड़ी डिवाइस हैगी। ट्रिगरिंग मैकेनिज़म कोई नहीं मिला है, डेटोनेटर कोई नहीं मिला है। सो इस दे नाल ही मैं दो तीन गल्लां जिहड़ियां कहांगा कि पंजाब पुलिस पूरी तरह सक्षम है। तुसी जिवें इत्थे खड़े हो आवाजाही लोकां दी जिहड़ी हैगी एवरीथिंग इज़ नॉर्मल। सो मैं लोकां नूं अश्योर करदा हां कि असी पीस हारमनी लॉ एंड ऑर्डर बना के रखांगे। नंबर दो, फेक र्यूमर्स दे विच फेक लोक कई बारी लोग गलत गल्लां कहिंदे हैं, साडा फैक्ट चैक करो, साडे सोशल मीडिया हैंडल्स हैं, असी ऑफिशियली रिलीज़ करांगे। IED ते कोई भी जिवें मैं कहा जिहड़ा क्रूड एक्सप्लोजन है जी। सो बेसिकली IED होंदी है जिहनूं आपां कहिंदे इंप्रोवाइज्ड एक्सप्लोसिव डिवाइस। सो एनीथिंग विच कॉजेज एन एक्सप्लोजन इज़ एन IED। सो वी आर लुकिंग इन टू इट कि यह किसी शरारती बंदे की मिसचिफ हैगी या यह कोई ऑर्गेनाइज्ड अटैम्प्ट है, किसी का कोई मोड्यूल हैगा। इस दी टाइमिंग जिहड़ी हैगी उसकी की सिग्निफिकेंस है। सो इन्वेस्टिगेशन दे विच असी टैक्निकली CCTV फुटेज लेके टैक्निकल मीनस तो जिहड़े भी सानू इत्थे मौके ते लोग सीगे सारियां नू इन्वेस्टिगेशन च ज्वाइन करा के असी इस नू थ्रेडबेयर करांगे
ਕਿ ਇਹ ਕਿਵੇਂ ਹੋਈ ਗੱਲ। ਜ਼ਿਕਰ ਕਰ ਦਈਏ ਕਿ ਹੈਰੀਟੇਜ ਸਟਰੀਟ ਤੇ ਸ਼ਨੀਵਾਰ ਦੀ ਰਾਤ 11:30 ਤੋਂ 12 ਵਜੇ ਦੇ ਵਿੱਚ ਧਮਾਕਾ ਹੋਇਆ ਸੀ। ਇਸ ਕਾਰਨ ਸਾਰਾ ਗੜੀ ਪਾਰਕਿੰਗ ਦੇ ਵਿੱਚ ਖਿੜਕੀਆਂ ਤੇ ਲੱਗੇ ਸ਼ੀਸ਼ੇ ਚਾਰੇ ਪਾਸੇ ਫੈਲ ਗਏ। ਇਹ ਸ਼ੀਸ਼ਾ 5 ਤੋਂ 6 ਸ਼ਰਧਾਲੂਆਂ ਤੇ ਵੱਜਿਆ, ਜਿਸ ਕਾਰਨ ਉਹ ਜ਼ਖਮੀ ਹੋ ਗਏ। ਇਸ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਕੁਝ ਮਿੰਟਾਂ ਵਿੱਚ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਗੜ ਸ਼ੰਕਰ ਦੇ ਪਿੰਡ ਸਿੰਬਲੀ ਵਿਖੇ ਪਹੁੰਚੇ। ਇਸ ਮੌਕੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੀ ਨਾਲ ਮੌਜੂਦ ਰਹੇ। ਇਸ ਮੌਕੇ ਉਹਨਾਂ ਵੱਲੋਂ ਜਿੱਥੇ ਛੋਟੀ ਵੇਈ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ, ਉੱਥੇ ਹੀ ਉਹਨਾਂ ਨੇ ਪਿਛਲੀਆਂ ਸਰਕਾਰਾਂ ਤੇ ਤੰਜ਼ ਵੀ ਕੱਸੇ। ਇਸ ਮੌਕੇ ਆਪਣੇ ਸੰਬੋਧਨ ਦੌਰਾਨ ਭਗਵੰਤ ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਮੈਨੀਫੈਸਟੋ 'ਚ ਨਫ਼ਰਤ ਸੀ। ਪਿਛਲੀਆਂ ਸਰਕਾਰਾਂ ਦੇ ਲੀਡਰਾਂ ਨੇ ਮੁੱਖ ਮੰਤਰੀ ਬਣਨ ਮਗਰੋਂ ਮਹਿਲਾਂ ਦੀਆਂ ਕੰਧਾਂ ਹੋਰ ਉੱਚੀਆਂ ਚੁੱਕ ਲਈਆਂ। ਅਸੀਂ ਆਪਣੇ ਮੈਨੀਫੈਸਟੋ 'ਚ ਵਾਤਾਵਰਣ ਨੂੰ ਰੱਖਿਆ। ਭਗਵੰਤ ਮਾਨ ਨੇ ਕਿਹਾ ਕਿ ਅੱਜ ਕੱਲ੍ਹ ਦੇ ਨੇਤਾ ਵੋਟਾਂ ਦੇ ਭੁੱਖੇ ਨੇ। ਇਸ ਤੋਂ ਇਲਾਵਾ ਸੀਐਮ ਮਾਨ ਨੇ ਪਾਰਲੀਮੈਂਟ ਮੈਂਬਰ ਹਰਸਿਮਰਤ ਕੌਰ ਬਾਦਲ ਤੇ ਵੀ ਤੰਜ਼ ਕੱਸਿਆ ਤੇ ਕਿਹਾ ਕਿ ਗਰੀਬਾਂ ਘਰ ਇੰਨੇ ਦਾਣੇ ਨਹੀਂ ਜਿੰਨਾ ਇਹਨਾਂ ਕੋਲ ਸੋਨਾ ਆ। ਜਲੰਧਰ ਲੋਕ ਸਭਾ ਜ਼ਿਮਨੀ ਚੋਣ ਦੇ ਲਈ ਪੂਰੀ ਤਰ੍ਹਾਂ ਚੋਣ ਅਖਾੜਾ ਭਰਿਆ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਵੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ। ਸਾਰੀਆਂ ਪਾਰਟੀਆਂ ਨੇ ਜਿੱਤਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ। ਇਸ ਮੌਕੇ ਗੜਸ਼ੰਕਰ ਦੇ ਵਿੱਚ ਸਿੰਬਲੀ ਪਿੰਡ ਦੇ ਵਿੱਚ ਛੋਟੀ ਵੇਈ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਣ ਪਹੁੰਚੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਜੰਮ ਕੇ ਨਿਸ਼ਾਨੇ ਸਾਧੀ ਹੈ। ਉਹਨਾਂ ਨੇ ਸਾਂਸਦ ਹਰਸਿਮਰਤ ਕੌਰ ਬਾਦਲ ਤੇ ਤੰਜ ਕੱਸਦਿਆਂ ਕਿਹਾ ਕਿ ਗਰੀਬਾਂ ਕੋਲ ਇੰਨੇ ਦਾਣੇ ਨਹੀਂ ਹੈ ਜਿੰਨਾ ਇਹਨਾਂ ਕੋਲ ਸੋਨਾ ਹੈ। ਮੈਨੀਫੈਸਟੋ ਦੇ ਵਿੱਚ ਅਸੀਂ ਪਾਇਆ, ਕਿਸੇ ਸਰਕਾਰ ਦੇ ਮੈਨੀਫੈਸਟੋ 'ਚ ਤੁਸੀਂ ਹਵਾ ਦੀ, ਪਾਣੀ ਜਾਂ ਧਰਤੀ ਦੀ ਬਚਾਉਣ ਦੀ ਗੱਲ ਨਹੀਂ ਦੇਖੋਗੇ। ਕੋਈ ਲੀਡਰ ਜਿਹੜਾ ਤੁਹਾਨੂੰ ਧਰਤੀ, ਪਾਣੀ ਜਾਂ ਹਵਾ ਦੀ ਗੱਲ ਕਰਦਾ ਨਜ਼ਰ ਨਹੀਂ ਆਉਂਦਾ, ਕਿਉਂਕਿ ਧਰਤੀ ਦੀ ਵੋਟ ਨਹੀਂ ਹੈਗੀ, ਪਾਣੀ ਦੀਆਂ ਵੋਟਾਂ ਨਹੀਂ ਹੈਗੀਆਂ, ਹਵਾ ਦੀਆਂ ਵੋਟਾਂ ਨਹੀਂ ਹੈਗੀਆਂ। ਜੇ ਕਿਤੇ ਵੋਟਾਂ ਹੁੰਦੀਆਂ ਇਹਨਾਂ ਦੀਆਂ, ਤੁਸੀਂ ਦੇਖਦੇ ਇਹਨਾਂ ਦੇ ਕਿਨਾਰੇ ਹੀ ਰਹਿੰਦੇ ਨੇ। ਉਹ ਸਿਰਫ ਵੋਟਾਂ ਨੂੰ ਸੰਬੋਧਨ ਕਰਦੇ ਨੇ ਜੀ, ਹੋਰ ਉਹ ਤੋਂ ਬਿਨਾਂ ਸੰਬੋਧਨ ਹੀ ਨਹੀਂ ਕਰਦੇ ਕਿਸੇ ਨੂੰ। ਇਸ ਤੋਂ ਪਹਿਲਾਂ ਤਾਂ ਸਕੂਲ ਤੇ ਹਸਪਤਾਲ ਵੀ ਉਹਨਾਂ ਦੇ ਮੈਨੀਫੈਸਟੋ 'ਚ ਨਹੀਂ ਸੀ, ਸਿਰਫ ਨਫ਼ਰਤ ਸੀ ਉਹਨਾਂ ਦੇ ਮੈਨੀਫੈਸਟੋ 'ਚ। 13-14 ਮਹੀਨਾ ਹੋ ਗਿਆ ਸਰਕਾਰ ਬਣਨ ਨੂੰ, ਤੁਸੀਂ ਕਦੇ ਮੇਰੇ ਮੂੰਹੋਂ ਸੁਣਿਆ ਵੀ ਖਜ਼ਾਨਾ ਖਾਲੀ ਹੈ? ਤੇ ਇਹਨਾਂ ਦੇ ਮੂੰਹੋਂ ਕਦੇ ਸੁਣਿਆ ਵੀ ਖਜ਼ਾਨਾ ਭਰਿਆ ਹੋਇਆ? ਕੋਈ ਨਵੀਂ ਸੜਕ ਨਹੀਂ ਬਣਾਈ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਕੋਈ ਨਵਾਂ ਹਸਪਤਾਲ ਨਹੀਂ ਬਣਾਇਆ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਕੋਈ ਨਵਾਂ ਸਕੂਲ ਨਹੀਂ ਬਣਾਇਆ, ਯੂਨੀਵਰਸਿਟੀ ਨਹੀਂ ਬਣਾਈ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਕੋਈ ਰੋਜ਼ਗਾਰ ਨਹੀਂ ਦਿੱਤਾ ਕਿਸੇ ਨੂੰ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਖਜ਼ਾਨਾ ਖਾਲੀ ਹੋ ਗਿਆ ਕਿਉਂਕਿ ਖਜ਼ਾਨੇ 'ਚ ਜਿਹੜਾ ਪੈਸਾ ਆਉਂਦਾ ਸੀ ਉਹਦਾ ਮੂੰਹ ਆਪਣੇ ਘਰਾਂ ਵੱਲ ਸੀ, ਤਾਂ ਖਾਲੀ ਹੋ ਗਿਆ। ਹੁਣ ਅਸੀਂ ਉਹਦੀ ਲੀਕੇਜ ਬੰਦ ਕਰਤੀ। ਆਹ ਪਾਣੀ ਜਿਹੜੇ ਨੇ ਸਾਡੇ ਲਈ ਬਹੁਤ ਵੱਡੇ ਫੰਕਸ਼ਨ ਨੇ। ਇਹ ਕਹਿੰਦੇ ਹੁਣ ਮੁੱਖ ਮੰਤਰੀ ਹੋਰ ਕਿੱਥੋਂ ਵੀ ਜਾ ਵੜਦਾ ਅਤੇ ਉੱਥੇ ਪਾਣੀ ਦਾ ਉਦਘਾਟਨ, ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕਿੱਡਾ ਵੱਡਾ ਕੰਮ ਹੈ। ਇਹਨਾਂ ਨੇ ਕੀ ਕਰਨਾ ਸੀ, ਮੁੱਖ ਮੰਤਰੀ ਬਣੇ, ਮਹਿਲਾਂ ਦੀਆਂ ਕੰਧਾਂ 4-4 ਫੁੱਟ ਹੋਰ ਉੱਚੇ ਚੱਕ ਲਈਆਂ, ਦਰਵਾਜ਼ਾ ਤਾਂ ਚੱਕ ਲਓ, ਅੰਦਰੋਂ ਕੁੰਡਾ ਬੰਦ ਕਰ ਲਿਆ, ਆਰਡਰ ਕਰਤੇ ਆਮ ਲੋਕ ਨੇੜੇ ਨਾ ਆਉਣ। ਪਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਲੋਕਾਂ ਨੇ ਬਾਹਰੋਂ ਕੁੰਡਾ ਬੰਦ ਕਰਤਾ ਵੀ ਤੁਸੀਂ ਘਰੋਂ ਹੀ ਨਾ ਆਇਓ, ਹੁਣ ਬਾਹਰ ਨਹੀਂ ਜਾਓ। ਉਹ ਅੰਦਰ ਹੀ ਬੈਠੇ ਨੇ ਘਰੇ, ਕੁਛ ਅੰਦਰ ਬੈਠੇ ਨੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣ ਨੂੰ ਤਿਆਰ ਨੇ। ਹੁਣ ਉਹ ਭ੍ਰਿਸ਼ਟਾਚਾਰ 'ਚ ਫਸੇ ਜਾਂਦੇ। ਹਰਸਿਮਰਤ ਕੌਰ ਬਾਦਲ ਜੀ ਨੇ 2019 'ਚ ਕਾਗਜ਼ ਭਰੇ, ਉਹ ਤਾਂ ਜਨਤਕ ਹੁੰਦਾ, ਉਹ ਤਾਂ ਸਾਰਾ ਜੋ ਮਰਜ਼ੀ ਦੇਖ ਲਓ, ਕਾਗਜ਼ ਭਰੇ, ਬਾਕੀ ਸਾਰੇ ਤਾਂ ਚਲੋ ਕਰੋੜਾਂ ਰੁਪਈਏ ਲਿਖਣੇ ਲਿਖਣੇ ਸੀ। ਸੋਨੇ ਵਾਲਾ ਕਲਮ ਭਰਿਆ, ਸੋਨੇ ਵਾਲਾ। ਮਾਵਾਂ ਭੈਣਾਂ ਬੈਠੀਆਂ, ਚਾਹ ਹੁੰਦਾ ਇਹਨਾਂ ਨੂੰ ਨੱਕ 'ਚ ਫੋਕਾ ਪਾਉਣ ਦਾ, ਕੰਨਾਂ 'ਚ ਸੋਨਾ ਪਾਉਣ ਦਾ, ਪਰ ਨਹੀਂ ਚਾਹ ਪੂਰਾ ਹੁੰਦਾ ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ। ਪਰ ਇਹਨਾਂ ਦਾ ਫਰਕ ਕਿੰਨਾ ਦੇਖੋ, ਇਕੱਲੇ ਸੋਨੇ ਵਾਲਾ, ਸੋਨੇ ਵਾਲਾ ਖਾਨਾ ਭਰਿਆ ਵੀ ਮੇਰੇ ਕੋਲ ਸੋਨਾ ਕਿੰਨਾ, ਦੱਸਾਂ? ਕੋਈ ਦਿਲ ਦਾ ਮਰੀਜ਼ ਤਾਂ ਨਹੀਂ ਹੈ? 23.5 ਕਿਲੋ ਕਿਲੋ ਗਰੀਬਾਂ ਦੇ ਘਰ ਇੰਨੇ ਦਾਣੇ ਨਹੀਂ ਹੈਗੇ, ਇਹ ਕਿੱਥੋਂ ਆਇਆ ਸੋਨਾ ਜੀ? ਇਹ ਆਪਣਾ ਸੋਨਾ। ਦੱਸ ਦਈਏ ਕਿ ਇਸ ਮੌਕੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੌਜੂਦ ਸਨ। ਇਸ ਮੌਕੇ ਮੁੱਖ ਮੰਤਰੀ ਮਾਨ ਨੇ ਇਹ ਵੀ ਬਿਆਨ ਦਿੱਤਾ ਕਿ ਅੱਜ ਕੱਲ ਕੋਈ ਲੀਡਰ ਵਾਤਾਵਰਣ ਬਾਰੇ ਗੱਲ ਨਹੀਂ ਕਰਦਾ, ਸਿਰਫ ਸਾਰੀ ਵੋਟਰਾਂ ਦੇ ਭੁੱਖੇ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਜ਼ਿਮਨੀ ਚੋਣ 'ਚ ਆਪ ਵੱਲੋਂ ਬੂਥ ਕੈਪਚਰਿੰਗ ਕਰਨ ਦਾ ਖਦਸ਼ਾ ਜਤਾਇਆ ਸੀ। ਚੰਨੀ ਦੇ ਇਸ ਬਿਆਨ 'ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਅਮਨ ਅਰੋੜਾ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੂੰ ਪਤਾ ਆ ਕਿ ਕਾਂਗਰਸ ਜਲੰਧਰ ਦੇ ਵਿੱਚ ਹਾਰ ਰਹੀ ਹੈ ਅਤੇ ਉਹ ਆਪਣੀ ਕੇਂਦਰੀ ਲੀਡਰਸ਼ਿਪ ਦੀਆਂ ਝਾੜਾਂ ਤੋਂ ਬਚਣ ਲਈ ਗਰਾਊਂਡ ਤਿਆਰ ਕਰ ਰਹੇ ਨੇ।
अमन अरोड़ा ने कहा कि वोटिंग तो पहला ही जिस तरीके नाल चन्नी वालों इल्जाम लगाए जा रहे ने उस तो स्पष्ट हो गया है कि कांग्रेस ने हार मान ली है। 10 मई नूं होण जा रही जलंधर लोक सभा जमीनी चोण नूं लैके सियासत भखी हुई है। इसे दरमियान अगुवां दे वल्लों विरोधी पार्टियां ते जम के इल्जाम भी लगाए जा रहे ने। पंजाब दे साबका मुख्यमंत्री चरणजीत सिंह चन्नी ने आम आदमी पार्टी दी पंजाब सरकार लई इह बयान जारी कीता है कि 10 मई नूं जमीनी चोण दे विच आप सरकार बूथ कैप्चरिंग कर सकती है। इस ते हुण कैबिनेट मंत्री अमन अरोड़ा दा बयान सामने आया है। प्रेस कॉन्फ्रेंस करदे हुए पंजाब दे कैबिनेट मंत्री अमन अरोड़ा ने कहा कि कांग्रेस पार्टी ने अपनी हार मान ली है। अज मैं देख रहा ਸੀਗਾ ਪਿਛਲੇ 2 ਦਿਨਾਂ ਦਾ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਮਾਨਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਉਹ ਇੱਕ ਗੱਲ ਬੜੀ ਉੱਚੀ ਉੱਚੀ ਕਹਿ ਰਹੇ ਨੇ ਸਟੇਜਾਂ ਦੇ ਉੱਪਰੋਂ ਕਹਿ ਰਹੇ ਨੇ ਕਿ ਜੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਪਰਸੋਂ ਨੂੰ ਆਮ ਆਦਮੀ ਪਾਰਟੀ ਬੂਥ ਕੈਪਚਰਿੰਗ ਕਰ ਸਕਦੀ ਹੈ। ਇਸ ਤੋਂ ਪਹਿਲਾਂ ਕਈ ਦਿਨਾਂ ਦੀਆਂ ਸਾਡੇ ਉੱਪਰ ਇਲਜ਼ਾਮ ਤਰਾਸ਼ੀਆਂ ਲੱਗ ਰਹੀਆਂ ਸੀਗੀਆਂ, ਐਲੀਗੇਸ਼ਨਸ ਲੱਗ ਰਹੇ ਸੀਗੇ ਕਿ ਅਸੀਂ ਗਵਰਨਮੈਂਟ ਮਸ਼ੀਨਰੀ ਦਾ ਮਿਸਯੂਜ਼ ਕਰ ਰਹੇ ਹਾਂ, ਕੋਈ ਕਹਿੰਦੇ ਕਿ ਸਿਵਲ ਐਡਮਿਨਿਸਟ੍ਰੇਸ਼ਨ ਦਾ ਮਿਸਯੂਜ਼ ਕਰ ਰਹੇ ਹਾਂ, ਕੋਈ ਕਹਿੰਦੇ ਕਿ ਅਸੀਂ ਪੁਲਿਸ ਦੇ ਜ਼ਰੀਏ ਵੋਟਾਂ ਡਰਾਉਣ ਦੀ ਜਾਂ ਧਮਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਕਈ ਦਿਨਾਂ ਤੋਂ ਚੱਲ ਰਿਹਾ ਸੀਗਾ, ਪਰ ਜਿਸ ਤਰੀਕੇ ਦੇ ਨਾਲ ਚੰਨੀ ਸਾਹਿਬ ਨੇ ਕੱਲ੍ਹ ਦਾ ਕਹਿਣਾ ਸ਼ੁਰੂ ਕੀਤਾ ਕਿ ਜੀ ਆਮ ਆਦਮੀ ਪਾਰਟੀ 10 ਤਰੀਕ ਨੂੰ ਬੂਥ ਕੈਪਚਰਿੰਗ ਕਰ ਸਕਦੀ ਹੈ, ਇਹ ਉਹਨਾਂ ਦੀ ਇਸ ਮਨੋ ਅਵਸਥਾ ਤੋਂ ਉਹਨਾਂ ਦੀਆਂ ਇਹਨਾਂ ਗੱਲਾਂ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਉਹ ਆਪਣੀ ਹਾਰ ਮੰਨ ਚੁੱਕੇ ਨੇ। ਉਹਨਾਂ ਨੇ ਪਹਿਲਾਂ ਹੀ ਆਪਦੀ ਕਾਂਗਰਸ ਦੀ ਉੱਪਰਲੀ ਲੀਡਰਸ਼ਿਪ ਸੈਂਟਰਲ ਲੀਡਰਸ਼ਿਪ ਦੀਆਂ ਝਾੜਾਂ ਤੋਂ ਬਚਣ ਦੇ ਲਈ ਉਹਨਾਂ ਨੇ ਪਹਿਲਾਂ ਹੀ ਗਰਾਊਂਡ ਬਣਾਉਣਾ ਸ਼ੁਰੂ ਕਰ ਦਿੱਤਾ ਇਹ ਕਹਿ ਕੇ ਕਿ ਆਮ ਆਦਮੀ ਪਾਰਟੀ ਐਡਮਿਨਿਸਟ੍ਰੇਸ਼ਨ ਦੇ ਜ਼ਰੀਏ ਬੂਥ ਕੈਪਚਰਿੰਗ ਕਰ ਸਕਦੀ ਹੈ। ਮੈਂ ਸਮਝਦਾ ਕਿ ਇਸ ਤੋਂ ਬੇਤੁਕੀ, ਇਸ ਤੋਂ ਬੇਹੁਦਾ ਐਲੀਗੇਸ਼ਨ ਹੈ ਜਿਹੜਾ ਉਹ ਲਗਾ ਨਹੀਂ ਸਕਦੇ ਹੈਗੇ, ਔਰ ਇਸ ਤੋਂ ਸਪਸ਼ਟ ਜ਼ਾਹਿਰ ਹੋ ਜਾਂਦਾ ਹੈ ਕਿ ਕਾਂਗਰਸ ਪਾਰਟੀ ਆਪਦੀ ਹਾਰ ਹੈ ਜਿਹੜੀ ਉਹ ਅੰਦਰੋਂ ਅੰਦਰੀ ਮੰਨ ਚੁੱਕੀ ਹੈ। ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਅਤੇ ਉਹਨਾਂ ਦੇ ਸਾਰੇ ਸਿਪਾਹੀ, ਉਹਨਾਂ ਦੇ ਸਾਰੇ ਜਰਨੈਲ, ਉਹਨਾਂ ਦੇ ਸਾਰੇ ਮੰਤਰੀ, MLA, ਸਾਡੇ ਵਰਕਰਸ, ਅਸੀਂ ਬੂਥ ਕੈਪਚਰਿੰਗ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਹੈਗੇ, ਅਸੀਂ ਦਿਲ ਕੈਪਚਰ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਅਤੇ ਉਸੇ ਨੂੰ ਕੈਪਚਰ ਕਰਨ ਦੇ ਲਈ 16 ਮਾਰਚ 2022 ਤੋਂ ਭਗਵੰਤ ਮਾਨ ਜੀ ਲੱਗੇ ਹੋਏ ਨੇ ਦਿਨ ਰਾਤ ਆਪਦੀ ਟੀਮ ਦੇ ਨਾਲ, ਇੱਥੋਂ ਦੇ ਜਿਹੜੇ ਸਾਡੇ ਵਰਕਰ ਵਿਧਾਇਕ ਨੇ ਉਹ ਲੱਗੇ ਹੋਏ ਨੇ, ਔਰ ਪਿਛਲੇ 20 ਦਿਨਾਂ ਤੋਂ ਜਦੋਂ ਦੇ ਸਾਨੂੰ ਡਿਊਟੀਆਂ ਅਸਾਈਨ ਹੋਏ ਨੇ ਅਸੀਂ ਆਪਦੇ ਕੰਮ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹਾਂ। ਉਹ ਘਸੀ ਪਿੱਟੀ ਪੁਰਾਣੀ 75 ਸਾਲ ਦੀ ਰਵਾਇਤੀ ਰਾਜਨੀਤੀ ਹੈ ਜਿਹੜੀ ਕਿ ਜਿੱਥੇ 4.5 ਸਾਲ ਲੀਡਰ ਕਰਦੇ ਕੁਛ ਨਹੀਂ ਸੀ, ਸਰਕਾਰਾਂ ਕਰਦੀਆਂ ਕੁਛ ਨਹੀਂ ਸੀਗੀਆਂ, ਅਤੇ ਫਿਰ 3 ਮਹੀਨੇ ਜਦੋਂ ਚੋਣਾਂ 'ਚ ਰਹਿ ਜਾਂਦੇ ਸੀਗੇ ਉਦੋਂ ਪਿਛਲਾ ਰਿਪੋਰਟ ਕਾਰਡ ਦਿੰਦੇ ਨਹੀਂ ਸੀਗੇ ਅਤੇ ਨਵੇਂ ਵਾਅਦੇ, ਨਵੀਆਂ ਝੂਠੀਆਂ ਸੌਹਾਂ ਅਤੇ ਨਵੇਂ ਲਾਰੇ ਲੈ ਕੇ ਲੋਕਾਂ ਦੇ ਵਿੱਚ ਪਹੁੰਚ ਜਾਂਦੇ ਸੀਗੇ। ਅਸੀਂ ਉਹ ਜਮਾਤ ਨਹੀਂ ਹੈਗੇ ਚੰਨੀ ਸਾਹਿਬ। ਇੱਥੇ ਦੱਸਣਯੋਗ ਹੈ ਕਿ 10 ਮਈ ਨੂੰ ਜਲੰਧਰ ਲੋਕ ਸਭਾ ਜ਼ਮਨੀ ਚੋਣ ਹੋਣ ਜਾ ਰਹੀ ਹੈ, ਜਿਸਦੇ 13 ਮਈ ਨੂੰ ਨਤੀਜੇ ਐਲਾਨੇ ਜਾਣਗੇ। ਵੇਖਣਾ ਕਾਫੀ ਦਿਲਚਸਪ ਹੋਵੇਗਾ ਕਿ ਆਖਿਰਕਾਰ ਜਲੰਧਰ ਵਾਸੀ ਕਿਹੜੇ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਆਪਣਾ ਫਤਵਾ ਸੁਣਾਉਂਦੇ ਨੇ, ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ ਇਸ ਲੋਕ ਸਭਾ ਸੀਟ ਨੂੰ ਆਪਣੇ ਹੱਥ ਵਿੱਚ ਕਰਨ ਲਈ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਨਿਸ਼ਾਨੇ ਤੇ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆ ਚੁੱਕੇ ਨੇ। ਜਲੰਧਰ 'ਚ ਚੋਣ ਪ੍ਰਚਾਰ ਦੌਰਾਨ ਨਵਜੋਤ ਸਿੱਧੂ ਮੁੱਖ ਮੰਤਰੀ ਮਾਨ ਅਤੇ ਆਪ ਸਰਕਾਰ ਤੇ ਜੰਮ ਕੇ ਵਰਦੇ ਹੋਏ ਨਜ਼ਰ ਆਏ। ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਸਿੱਧੂ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਆਸਾਂ ਉਮੀਦਾਂ ਨਾਲ ਵੋਟਾਂ ਪਾਈਆਂ ਸੀ ਉਹ ਅੱਜ ਠੱਗਿਆ ਮਹਿਸੂਸ ਕਰ ਰਹੇ ਨੇ। ਇਸ ਤੋਂ ਇਲਾਵਾ CM ਵੱਲੋਂ ਜੋ ਸਿਆਸੀ ਆਗੂਆਂ ਦੀ ਹਾਰ ਦਾ ਮਜ਼ਾਕ ਉਡਾਇਆ ਜਾਂਦਾ ਸੀ ਉਸ ਤੇ ਵੀ ਸਿੱਧੂ ਨੇ ਮੁੱਖ ਮੰਤਰੀ ਮਾਨ ਨੂੰ ਕਰਾਰਾ ਜਵਾਬ ਦਿੱਤਾ। ਜਲੰਧਰ ਲੋਕ ਸਭਾ ਜ਼ਮਨੀ ਚੋਣ ਲਈ ਸਾਰੀਆਂ ਪਾਰਟੀਆਂ ਆਪਣੇ ਪਾਰਟੀ ਕੈਂਡੀਡੇਟ ਲਈ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਦੇ ਨਾਲ ਕਰ ਰਹੀਆਂ ਨੇ। ਇਸੇ ਦਰਮਿਆਨ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਇਸ ਮੌਕੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਬੀਤੀ ਦੇਰ ਰਾਤ ਜਲੰਧਰ ਕੈਂਟ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਪਾਰਟੀ ਉਮੀਦਵਾਰ ਕਰਮਜੀਤ ਕੌਰ ਚੌਧਰੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਵਿਰੋਧੀ ਪਾਰਟੀਆਂ ਤੇ ਨਿਸ਼ਾਨੇ ਸਾਧੇ ਹੈ ਅਤੇ ਉਹਨਾਂ ਕਿਹਾ ਕਿ ਲੋਕਾਂ ਨੇ ਬੜੇ ਹੀ ਆਸਾਂ ਉਮੀਦਾਂ ਦੇ ਨਾਲ ਇਸ ਪਾਰਟੀ ਨੂੰ ਸੱਤਾ ਵਿੱਚ ਲਿਆਂਦਾ ਸੀ, ਪਰ ਹੁਣ ਉਹ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਜਿਨ੍ਹਾਂ ਨੇ ਆਸਾਂ ਨਾਲ ਵੋਟਾਂ ਪਾਈਆਂ, ਵੋਟਾਂ ਪਾਈਆਂ, ਅੱਜ ਉਹ ਠੱਗਿਆ ਮਹਿਸੂਸ ਕਰਦੇ ਆ।
ਮਹਿਸੂਸ ਕਰਦੇ ਆ ਵੀ ਸਾਡਾ ਬੇਵਕੂਫ ਬਣਾ ਕੇ ਸਾਡਾ ਮੂਰਖ ਬਣਾ ਕੇ ਇਹਨੂੰ ਪੁੱਛੋ ਹੁਣ ਸਰਦਾਰ ਭਗਵੰਤ ਮਾਨ ਨੂੰ ਵੀ ਤੂੰ ਇੱਕ ਨਹੀਂ ਦੱਸਦਾ ਜਿਹੜੀ ਤੂੰ ਪੰਜਾਬੀਆਂ ਨੇ ਕੀਤੀ ਹੈ ਤੇ ਜਿਹੜੀ ਕੀਤੀ ਹੈ ਉਹਦੇ ਵੀ ਪੋਟਲੇ ਖੋਲ ਦੂ ਉਹ ਝੂਠ ਬੋਲਣ ਲੱਗਿਆ ਇੱਕ ਸਾਲ ਦਮ ਦਾ ਆ ਜਨਾਨੀਆਂ ਨੂੰ ਜਿੰਨੀਆਂ ਬੈਠੀਆਂ ਨੇ ਇੱਥੇ ਮੇਰੀਆਂ ਭੈਣਾਂ ਮਾਤਾ ਨੂੰ ਪੁੱਛੋ ਤੁਹਾਨੂੰ ₹1000 ਮਿਲ ਗਿਆ ਕੂਟ ਗਿਆ ਲੋਕਾਂ ਦੀਆਂ ਨਜ਼ਰਾਂ ਟੁੱਟ ਗਿਆ ਹਵਾਈ ਜਹਾਜ਼ਾਂ ਤੋਂ ਥੱਲੇ ਲਾਇਆ ਗਿਆ ਤੇਰੀ ਭਰੋਸੇਯੋਗਤਾ ਮੁੱਕ ਗਈ ਮਨਜ਼ੂਰ ਹੈ ਪਰ ਤੇਰੇ ਨਾਲ ਪੰਜਾਬ ਦੇ ਗਿਆ ਇਹ ਮਨਜ਼ੂਰ ਨਹੀਂ ਮਿੱਤਰ ਪਿਆਰੇ ਤੂੰ ਜੇਲ੍ਹਾਂ ਦੀ ਸੈਂਟਰ ਤੂੰ ਵਿਜੀਲੈਂਸ ਦੀ ਸੈਂਟਰ फलाना हार गया तमझाना हार गया आ फलाना यह हार गया वह पतंदरा तीन महीने हो तू तो अपनी संगरूर की कॉन्स्टिट्यूएंसी आपका घर हार गया ਇਥੇ ਦੱਸਣ ਯੋਗ ਹੈ ਕਿ 10 ਮਈ ਨੂੰ ਵੋਟਾਂ ਪੈਣ ਜਾ ਰਹੀਆਂ ਨੇ ਅਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਿਕ ਅੱਜ ਸ਼ਾਮ ਠੀਕ 6 ਵਜੇ ਤੋਂ ਬਾਅਦ ਜਨਤਕ ਮੀਟਿੰਗਾਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਅਤੇ ਕੋਈ ਵੀ ਸਿਆਸੀ ਪਾਰਟੀ ਦਾ ਆਗੂ ਆਪਣੇ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਨਹੀਂ ਕਰੇਗਾ। ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੀਆਂ ਪਾਰਟੀਆਂ ਨੇ ਜਿੱਤ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਇਸ ਮੌਕੇ ਹਲਕਾ ਆਦਮਪੁਰ ਦੇ ਕਸਬਾ ਮਹਿਮਦਪੁਰ ਵਿਖੇ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਵਿਰੋਧੀ ਪਾਰਟੀਆਂ ਦੇ ਨਾਲ ਨਾਲ ਮਾਨ ਸਰਕਾਰ ਨੂੰ ਲੰਬੇ ਹੱਥੀਂ ਲਿਆ। ਸੁਖਬੀਰ ਬਾਦਲ ਨੇ ਕਿਹਾ ਕਿ ਪਹਿਲਾਂ ਕਾਂਗਰਸ ਸਰਕਾਰ ਨੇ ਝੂਠੇ ਵਾਅਦਿਆਂ ਰਾਹੀਂ ਪੰਜਾਬੀਆਂ ਨੂੰ ਗੁੰਮਰਾਹ ਕੀਤਾ ਤੇ ਹੁਣ ਮਾਨ ਸਰਕਾਰ ਨੇ ਸਭ ਕੁਝ ਪੂਰੀ ਤਰ੍ਹਾਂ ਨਾਲ ਬਰਬਾਦ ਕਰ ਦਿੱਤਾ ਹੈ। ਜਲੰਧਰ ਦੇ ਹਲਕਾ ਆਦਮਪੁਰ ਦੇ ਕਸਬਾ ਮਹਿਮਦਪੁਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਜਿੱਥੇ ਉਹਨਾਂ ਨੇ ਭਾਰੀ ਇਕੱਠ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਨੇ ਵਿਰੋਧੀ ਪਾਰਟੀਆਂ ਤੇ ਜੰਮ ਕੇ ਨਿਸ਼ਾਨੇ ਸਾਧੀ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪਿਛਲੇ 6-7 ਸਾਲ ਤੋਂ ਪੰਜਾਬੀ ਝੂਠੇ ਅਤੇ ਜਾਲੀ ਪੰਜਾਬ ਹਿਤੈਸ਼ੀਆਂ ਦੁਆਰਾ ਲੁੱਟੇ ਜਾ ਰਹੇ ਨੇ। ਪਹਿਲਾਂ ਕਾਂਗਰਸ ਸਰਕਾਰ ਨੇ ਝੂਠੇ ਕਸਮਾਂ ਵਾਅਦਿਆਂ ਰਾਹੀਂ ਪੰਜਾਬੀਆਂ ਨੂੰ ਗੁੰਮਰਾਹ ਕੀਤਾ ਅਤੇ ਹੁਣ 1.5 ਸਾਲ ਤੋਂ ਦਿੱਲੀ ਦੇ ਰਿਮੋਟ ਨਾਲ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦਾ ਅਮਨ ਕਾਨੂੰਨ ਸ਼ਾਂਤੀ ਭਾਈਚਾਰਕ ਸਾਂਝ ਖੁਸ਼ਹਾਲੀ ਅਤੇ ਜਵਾਨੀ ਨੂੰ ਬੁਰੀ ਤਰ੍ਹਾਂ ਬਰਬਾਦ ਕਰ ਦਿੱਤਾ। ਵੋਟਾਂ ਬੜੀਆਂ ਅਹਿਮ ਹੈ ਕਿਉਂਕਿ ਇਸ ਇਹਨਾਂ ਵੋਟਾਂ ਨੇ ਇੱਕ ਬਹੁਤ ਵੱਡਾ ਸੁਨੇਹਾ ਦੇਣਾ ਹੈ। ਆ ਜਿਹੜੀ ਸਰਕਾਰ ਆਈ ਕੱਲੇ ਝੂਠ ਤੇ ਅੱਗੇ ਝੂਠ ਤੇ ਅੱਗੇ ਝੂਠ। ਪਹਿਲੇ ਮੈਥੋਂ ਪਹਿਲੇ ਦੱਸਿਆ ਆਈ ਗਰੰਟੀ ਦਿੱਤੀ ਕਿ ਮੂੰਗੀ ਵੇਚ ਦਿਓ ਬੀਜੋ ਤੁਸੀਂ ਅਸੀਂ ਚੱਕਾਂਗੇ MSP ਦੇਵਾਂਗੇ। ਤਕਰੀਬਨ 1 ਲੱਖ ਏਕੜ ਮੂੰਗੀ ਬੀਜੀ ਗਈ 2000 ਕੁਇੰਟਲ ਖਰੀਦਿਆ ਤੇ 1 ਲੱਖ ਕੁਇੰਟਲ ਮੰਡੀਆਂ ਚ ਰੋਲਦਾ ਗਿਆ। ਫਿਰ ਇਹਨਾਂ ਨੇ ਪਿੱਛੇ ਝੋਨੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਮੁਆਵਜ਼ਾ ਦੇਵਾਂਗੇ ਅੱਜ ਤੱਕ ਮੁਆਵਜ਼ਾ 1 ਰੁਪਿਆ ਨਹੀਂ ਆਇਆ। ਨਰਮੇ ਦਾ ਨੁਕਸਾਨ ਹੋਇਆ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਹੁਣ ਵੀ ਆ ਕਣਕ ਦਾ ਨੁਕਸਾਨ ਹੋਇਆ 1 ਦਿਨ ਮੁੱਖ ਮੰਤਰੀ ਫਾਜ਼ਿਲਕਾ ਗਏ 10 ਬੰਦਿਆਂ ਨੂੰ ਚੈੱਕ ਦੇ ਕੇ ਉਹਦੇ ਬਾਅਦ ਮੈਂ ਆਪ ਟੈਲੀਫੋਨ ਕੀਤਾ ਉਹ ਪਿੰਡਾਂ 'ਚ ਕਹਿੰਦੇ ਜੀ ਹਜੇ ਤੱਕ ਗਰਦੌਰੀ ਨਹੀਂ ਹੋਈ ਇਕੱਲੇ 10 ਨੂੰ ਦਿਖਾਉਣਾ ਸੀ ਕਿਉਂਕਿ ਜਲੰਧਰ ਦਾ ਇਲੈਕਸ਼ਨ ਆ ਗਿਆ ਉਹਦੇ ਅੱਜ ਤੱਕ ਗਰਦੌਰੀ ਨਹੀਂ ਹੋਈ। ਇਹਨਾਂ ਦੇ MLA ਰੋਜ਼ ਕਰਤੂਤਾਂ ਕਰਕੇ ਫੜੇ ਜਾ ਰਹੇ ਹੈ ਮੰਤਰੀ 3 ਨੂੰ ਕੱਢਣਾ ਪੈ ਰਿਹਾ। ਪਰ ਇੱਕ ਗੱਲ ਤੁਸੀਂ ਦੇਖ ਲਓ ਜਦੋਂ ਵੀ ਕੋਈ ਬਾਦਲ ਸਾਹਿਬ ਨੇ ਵਚਨ ਦਿੱਤਾ ਪੂਰਾ ਕੀਤਾ ਕੋਈ ਲਾਰੇ ਨਹੀਂ ਲਾਏ। ਜੇ ਸਾਹਿਬ ਬਾਦਲ ਨੇ ਕਿਹਾ ਟਿਊਬਵੈਲਾਂ ਦੇ ਬਿੱਲ ਮਾਫ਼ ਕਰੂੰਗਾ ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣ ਤੇ ਮਾਫ਼ ਕਰਤੇ। ਜੇ ਉਹਨਾਂ ਨੇ ਕਿਹਾ ਗਰੀਬ ਨੂੰ ਆਟਾ ਦਾਲ ਦਊਂਗਾ 3 ਸਾਲ ਨਹੀਂ ਡੀਕਿਆ ਪਹਿਲੀ ਕੈਬਨਿਟ ਮੀਟਿੰਗ ਚ ਰੇਣੇ ਸ਼ੁਰੂ ਕਰ ਦਿੱਤੇ। ਦੱਸ ਦਈਏ ਕਿ 10 ਮਈ ਨੂੰ ਜਲੰਧਰ ਲੋਕ ਸਭਾ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਅਤੇ ਅੱਜ ਸ਼ਾਮ ਠੀਕ 6 ਵਜੇ ਚੋਣ ਕਮਿਸ਼ਨ ਦੇ ਵੱਲੋਂ ਚੋਣ ਪ੍ਰਚਾਰ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਦੌਰਾਨ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਆਪਣੇ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਆਖਰੀ ਵਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਵੇਖਣਾ ਹੋਵੇਗਾ ਕਿ 10 ਮਈ ਨੂੰ ਜਲੰਧਰ ਵਾਸੀ ਕਿਹੜੇ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਆਪਣਾ ਫਤਵਾ ਸੁਣਾਉਂਦੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਜਲੰਧਰ ਪਹੁੰਚੇ।
इस दौरान उन्होंने प्रेस कॉन्फ्रेंस दौरान पाकिस्तान च मारे गए परमजीत सिंह पंजवाड़ की मौत से अफसोस प्रगट किया। उन्होंने कहा कि सानू भारतीयों का यह बयान बिल्कुल भी पसंद नहीं आया कि पंजवाड़ अतवादी सी, वह अतवादी नहीं सिखा का हीरो सी। इस दौरान मान ने मांग की कि परमजीत सिंह पंजवाड़ की मृतक देह नूं पंजाब लिया जाए। इस तो अलावा उन्होंने श्रोमणी अकाली दल बादल ते बहुजन समाज पार्टी के गठजोड़ से बोलदिया कहा कि जेकर वह जित गए तो देश च जातिवाद शुरू हो जाएगा। परमजीत सिंह पंजवड़ अतवादी नहीं सिखा दा हीरो है, उसकी मृतक देह भारत पंजाब दे विच लियाउणी चाहीदी है। ये कहना है श्रोमणी अकाली दल अमृतसर दे प्रधान सिमरनजीत सिंह मान दा, जिन्हां ने जलंधर दे प्रेस क्लब विखे प्रेस वार्ता कीती अते पाकिस्तान दे विच मारे गए खालिस्तान कमांडो फोर्स दे मुखी परमजीत सिंह पंजवड़ दी मौत ते अफसोस प्रगट कीता है। पहला तो साडी पार्टी अफसोस करूगी जिहड़ा साडा जरनैल परमजीत सिंह पंजवड़ पाकिस्तान दे विच पूरे हो गए है, और सानू ये नहीं फब्या कि इंडिया दिया जिहड़ियां स्टेटमेंट्स हैगियां उन्होंने कहा कि ये डिजिग्नेटेड टेररिस्ट सीगा ते साडा सिखां दा हीरो सीगा। 1984 दे विच जिहड़ी कतलेआम ते जेनोसाइड ते नसलकुशी सिखां दी होई है, दरबार साहब दी रेफरेंस लाइब्रेरी तोशाखाना लुट के ले गए है, इस वजह करके सारे सिख उठ पे सीगे ते परमजीत सिंह पंजवाड़ दी दे शरीर नूं असी समझदे हैं पंजवाड़ दे के ते इहदा संस्कार इत्थे होना चाहिए। इस तो इलावा एमपी मान ने विरोधी पार्टियां ते जम के निशाने साधी है। बादल साहब ते बीएसपी दा समझौता होया होया, ਪਹਿਲਾਂ ਵੀ ਬਾਦਲ ਸਾਹਿਬ ਰਹੇ ਹੈ ਬੀਜੇਪੀ ਆਰਐਸਐਸ ਦੇ ਨਾਲ ਅਤੇ ਜਿਹੜੀ ਬੀਐਸਪੀ ਹੁਣ ਬਾਦਲ ਦਲ ਦੇ ਨਾਲ ਰਲ ਗਈ ਹੈ, ਇਹ ਉਹਨਾਂ ਨੂੰ ਮਹਿਸੂਸ ਹੋਣਾ ਚਾਹੀਦਾ ਖਤਰਾ ਕਿ ਇਹ ਜੇ ਗਰੁੱਪ ਜਿੱਤ ਗਿਆ ਤਾਂ ਫਿਰ ਸਾਨੂੰ ਜਾਤ ਪਾਤ ਦੇ ਉੱਤੇ ਵੰਡੀਆਂ ਪਾ ਦੇਣੀ ਹੈ ਅਤੇ ਜਿਹੜੀਆਂ ਸਾਨੂੰ ਸਹੂਲਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਕੋਈ ਜਾਤ ਪਾਤ ਨਹੀਂ ਹੈ। ਉਸ ਤੋਂ ਬਾਅਦ ਜਿੰਨੇ ਵੀ ਰਿਸ਼ੀ ਮੁਨੀ ਭਗਤ ਆਏ ਹੈ ਉਹਨਾਂ ਨੇ ਵੀ ਇਹੀ ਜਾਤ ਪਾਤ ਦੇ ਖਿਲਾਫ ਪ੍ਰਚਾਰ ਕੀਤਾ, ਇਹ ਫਿਰ ਵਾਪਸ ਆਉਣ ਦਾ ਸਾਨੂੰ ਡਰ ਹੈਗਾ। ਅਤੇ ਮੈਂ ਬੀਐਸਪੀ ਨੂੰ ਵੀ ਕਹਿ ਰਿਹਾ ਕਿ ਤੁਸੀਂ ਜਿਹਦੇ ਨਾਲ ਸਮਝੌਤਾ ਕੀਤਾ ਮਨੁਵਾਦ ਪਾਰਟੀ ਦੇ ਨਾਲ, ਇਹਦੇ ਨਾਲ ਤੁਸੀਂ ਵਾਪਸ ਆਓ। ਫਿਰ ਅਜੇ ਤੱਕ ਬਰਗਾੜੀ ਦੇ ਵਿੱਚ 2015 ਦੇ ਵਿੱਚ ਜੋ ਕੁਛ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀਗੀ ਔਰ ਬਿਬਲ ਖਿਲਾਫ ਉੱਥੇ ਵੀ ਦੋ ਸਿੰਘ ਸ਼ਹੀਦ ਕਰਤੇ ਸੀਗੇ, ਇਹਦੇ ਨਾਂ ਆਉਂਦਾ ਹੈ ਬਾਦਲ ਸਾਹਿਬ ਦਾ, ਸੁਖਬੀਰ ਸਿੰਘ ਦਾ, ਸਮੇਤ ਸੈਣੀ ਦਾ ਅਤੇ ਸੌਦੇ ਸਾਹਿਬ ਦਾ। ਅਸੀਂ ਪੁੱਛਦੇ ਹਾਂ ਕਿ ਅਜੇ ਤੱਕ ਇਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ, ਕਿਉਂ ਕਰਕੇ 2015 ਦੇ ਵਿੱਚ ਇਹ ਹੋਇਆ ਅਤੇ SGPC ਦੇ ਇਲੈਕਸ਼ਨਸ ਜਿਹੜੇ ਹਰੇਕ 5 ਸਾਲ ਤੋਂ ਹੋਣੇ ਚਾਹੀਦੇ ਹੈ। ਦੱਸਣਯੋਗ ਹੈ ਕਿ ਪਿਛਲੇ ਦਿਨੀ ਪਾਕਿਸਤਾਨ ਦੇ ਲਾਹੌਰ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਪਰਮਜੀਤ ਸਿੰਘ ਪੰਜਵੜ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਹੁਣ MP ਮਾਨ ਦੇ ਵੱਲੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਪੰਜਾਬ ਦੇ ਵਿੱਚ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ। ਵੇਖਣਾ ਹੋਵੇਗਾ ਕਿ MP ਮਾਨ ਦੀ ਇਸ ਮੰਗ ਨੂੰ ਭਾਰਤ ਸਰਕਾਰ ਸਵੀਕਾਰ ਕਰਦੀ ਹੈ ਜਾਂ ਫਿਰ ਨਹੀਂ। ਰੈਸਲਿੰਗ ਫੈਡਰੇਸ਼ਨ ਦੇ ਮੁਖੀ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਦਿੱਲੀ ਵਿਖੇ ਜੰਤਰ ਮੰਤਰ ਤੇ ਧਰਨਾ ਦੇ ਰਹੇ ਪਹਿਲਵਾਨਾਂ ਨੂੰ ਕਿਸਾਨ ਜਥੇਬੰਦੀਆਂ ਦਾ ਸਮਰਥਨ ਮਿਲਿਆ ਹੈ। ਕਿਸਾਨਾਂ ਨੇ ਮਹਿਲਾ ਪਹਿਲਵਾਨਾਂ ਦਾ ਸਾਥ ਦੇਣ ਲਈ ਰਾਜਧਾਨੀ ਦਿੱਲੀ ਦਾ ਰੁਖ ਕੀਤਾ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਖਿਡਾਰੀਆਂ ਦੀ ਹਮਾਇਤ ਦਾ ਐਲਾਨ ਕਰ ਚੁੱਕਾ ਹੈ ਅਤੇ ਹੁਣ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਵੀ ਦਿੱਲੀ ਪਹੁੰਚ ਗਏ ਨੇ। ਇਸ ਮੌਕੇ ਦਿੱਲੀ ਪੁਲਿਸ ਨੇ ਕਿਸਾਨਾਂ ਦੇ ਸਮੂਹ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਇਸ ਨਾਲ ਵੀ ਕਿਸਾਨਾਂ ਦੇ ਹੌਸਲੇ ਨਹੀਂ ਟੁੱਟੇ ਅਤੇ ਉਹ ਦਿੱਲੀ ਪੁਲਿਸ ਦੇ ਬੈਰੀਕੇਡਾਂ ਨੂੰ ਤੋੜ ਕੇ ਧਰਨੇ ਵਾਲੀ ਥਾਂ 'ਤੇ ਪਹੁੰਚ ਗਏ। ਇਸ ਮੌਕੇ ਕਿਸਾਨਾਂ ਅਤੇ ਪੁਲਿਸ ਵਿਚਾਲੇ ਧੱਕਾ ਮੁੱਕੀ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਭਾਜਪਾ ਦੇ ਸੰਸਦ ਮੈਂਬਰ ਅਤੇ ਭਾਰਤੀ ਕੁਸ਼ਤੀ ਮਹਾਸੰਘ ਦੇ ਪ੍ਰਧਾਨ ਬ੍ਰਿਜ ਭੂਸ਼ਣ ਸ਼ਰਨ ਸਿੰਘ ਖਿਲਾਫ ਦਿੱਲੀ ਦੇ ਜੰਤਰ ਮੰਤਰ ਵਿਖੇ ਪ੍ਰਦਰਸ਼ਨ ਕਰ ਰਹੀਆਂ ਮਹਿਲਾ ਪਹਿਲਵਾਨਾਂ ਦੇ ਸਮਰਥਨ ਵਿੱਚ ਹੁਣ ਕਿਸਾਨ ਜੰਤਰ ਮੰਤਰ ਵਿਖੇ ਪਹੁੰਚ ਗਏ ਨੇ। ਇਸ ਮੌਕੇ ਦਿੱਲੀ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਲਈ ਇੱਥੇ ਬੈਰੀਕੇਡ ਲਗਾਇਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਬੈਰੀਕੇਡ ਹਟਾ ਕੇ ਜੰਤਰ ਮੰਤਰ ਤੇ ਧਰਨੇ ਵਾਲੀ ਥਾਂ ਤੇ ਪਹੁੰਚ ਗਈ ਹੈ। ਕਿਸਾਨ ਬਜ਼ੁਰਗਾਂ ਸਮੇਤ ਵੱਡੀ ਗਿਣਤੀ ਦੇ ਵਿੱਚ ਦਿੱਲੀ ਪਹੁੰਚ ਚੁੱਕੇ ਨੇ ਅਤੇ
ਪਹਿਲਵਾਨ ਰਾਜਧਾਨੀ ਦਿੱਲੀ ਦੇ ਵਿੱਚ ਭਾਜਪਾ ਆਗੂ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੀ ਗ੍ਰਿਫਤਾਰੀ ਦੀ ਮੰਗ ਕਰ ਰਹੀ ਹੈ। ਇਸ ਦੌਰਾਨ CRPF ਅਤੇ ਦਿੱਲੀ ਪੁਲਿਸ ਦੇ ਜਵਾਨਾਂ ਨੇ ਵੀ ਹੱਥਾਂ ਦੇ ਵਿੱਚ ਡੰਡੇ ਚੁੱਕੇ ਹੋਏ ਨੇ ਅਤੇ ਇਸ ਮੌਕੇ ਇਹ ਵੀ ਖਬਰ ਸਾਹਮਣੇ ਆਈ ਕਿ ਕਿਸਾਨ ਅਤੇ ਪੁਲਿਸ ਮੁਲਾਜ਼ਮਾਂ ਵਿਚਾਲੇ ਧੱਕਾ ਮੁੱਕੀ ਵੀ ਹੋਈ ਹੈ। ਇੱਥੇ ਦੱਸਣਯੋਗ ਹੈ ਕਿ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਰਾਕੇਸ਼ ਟਿਕੈਤ ਨੇ ਪਹਿਲਾਂ ਹੀ ਪਹਿਲਵਾਨਾਂ ਦੇ ਸਮਰਥਨ ਵਿੱਚ ਦਿੱਲੀ ਜਾਣ ਦਾ ਐਲਾਨ ਕਰ ਦਿੱਤਾ ਸੀ ਅਤੇ ਉਹ ਹਾਲ ਹੀ ਵਿੱਚ ਖੁਦ ਜੰਤਰ ਮੰਤਰ ਵਿਖੇ ਪਹੁੰਚ ਕੇ ਪਹਿਲਵਾਨਾਂ ਨੂੰ ਸਮਰਥਨ ਦੇਣ ਦਾ ਐਲਾਨ ਕਰ ਚੁੱਕੀ ਹੈ। ਇਸ ਦੌਰਾਨ ਉਹਨਾਂ ਨੇ ਕੁਸ਼ਤੀ ਫੈਡਰੇਸ਼ਨ ਦੇ ਮੁਖੀ ਬ੍ਰਿਜ ਭੂਸ਼ਣ ਸ਼ਰਨ ਸਿੰਘ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਸੀ। ਇੱਥੇ ਵੀ ਦੱਸਣਾ ਬਣਦਾ ਹੈ ਕਿ ਪਹਿਲਵਾਨ ਵਿਨੇਸ਼ ਫੋਗਾਟ ਨੇ ਸਰਕਾਰ ਨੂੰ ਅਲਟੀਮੇਟਮ ਵੀ ਦੇ ਦਿੱਤਾ ਹੈ ਕਿ ਜੇਕਰ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ 21 ਮਈ ਤੱਕ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਫੈਸਲਾ ਜ਼ਰੂਰ ਲੈਣਗੇ। ਦਿੱਲੀ ਦੇ ਜੰਤਰ ਮੰਤਰ ਵਿਖੇ ਧਰਨਾ ਦੇ ਰਹੇ ਪਹਿਲਵਾਨਾਂ ਦੇ ਸੰਘਰਸ਼ ਦਾ ਸੇਕ ਪੰਜਾਬ ਤੱਕ ਵੀ ਪਹੁੰਚ ਗਿਆ ਹੈ। ਪਹਿਲਵਾਨਾਂ ਦੀ ਹਮਾਇਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੈਡੀਕਲ ਪ੍ਰੈਕਟੀਸ਼ਨਰਸ ਐਸੋਸੀਏਸ਼ਨ ਤੇ ਹੋਰ ਜਥੇਬੰਦੀਆਂ ਵੱਲੋਂ ਲੰਬੀ ਦੀ ਮੰਡੀ ਕਿਲਿਆਂ ਵਾਲੀ ਵਿਖੇ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਜ਼ਬਰ ਦੇ ਖਿਲਾਫ ਸਾਡਾ ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਪਹਿਲਵਾਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਬੀਜੇਪੀ ਆਗੂ ਅਤੇ ਭਾਰਤੀ ਕੁਸ਼ਤੀ ਮਹਾਸੰਘ ਦੇ ਮੁਖੀ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਦਿੱਲੀ ਦੇ ਜੰਤਰ ਮੰਤਰ ਵਿਖੇ ਦੇਸ਼ ਦੇ ਚੋਟੀ ਦੇ ਪਹਿਲਵਾਨਾਂ ਵੱਲੋਂ ਧਰਨਾ ਲਗਾਇਆ ਹੋਇਆ। ਇਸ ਦਰਮਿਆਨ ਉਹਨਾਂ ਦੇ ਸੰਘਰਸ਼ ਦੀ ਹਿਮਾਇਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਮੈਡੀਕਲ ਪ੍ਰੈਕਟੀਸ਼ਨਰਸ ਐਸੋਸੀਏਸ਼ਨ ਦੇ ਵੱਲੋਂ ਮੁਕਤਸਰ ਵਿਖੇ ਮੰਡੀ ਕਿਲਿਆਂ ਵਾਲੀ ਵਿਖੇ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਜ਼ਬਰ ਦੇ ਖਿਲਾਫ ਸਾਡਾ ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪਹਿਲਵਾਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਅੱਜ ਲੰਬੀ ਇਲਾਕੇ ਦੀਆਂ ਵੱਖ ਵੱਖ ਜਨਤਕ ਜਥੇਬੰਦੀਆਂ ਦੇ ਵੱਲੋਂ ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਔਰ ਟੈਕਨੀਕਲ ਸਰਵਿਸ ਯੂਨੀਅਨ ਰਿਟਾਇਰੀ ਮੁਲਾਜ਼ਮਾਂ ਦੀ ਜਥੇਬੰਦੀਆਂ ਸਮੇਤ ਵੱਖ ਵੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਅੱਜ ਦਾ ਇਹ ਰੋਸ ਮਾਰਚ ਕੀਤਾ ਗਿਆ ਹੈ, ਇਹ ਮਾਰਚ ਸਾਡੇ ਦੇਸ਼ ਦਾ ਸ਼ਾਨ ਸਾਡੀਆਂ ਧੀਆਂ ਜਿਹੜੀਆਂ ਜਿਨ੍ਹਾਂ ਨੇ ਕੁਸ਼ਤੀ ਦੇ ਖੇਤਰ ਦੇ ਵਿੱਚ ਪਹਿਲਵਾਨੀ ਦੇ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਔਰ ਦੇਸ਼ ਦਾ ਨਾਂ ਉੱਚਾ ਕੀਤਾ, ਸਾਕਸ਼ੀ ਮਲਕਾ ਔਰ ਫਗਾਟ ਵਰਗੀਆਂ ਔਰ ਉਹਨਾਂ ਦੇ ਨਾਲ ਅਨੇਕਾਂ ਮਹਿਲਾ ਪਹਿਲਵਾਨ ਨੇ ਜਿਨ੍ਹਾਂ ਦਾ ਦਰਦ ਸੁਣ ਕੇ ਸਾਨੂੰ ਦੁੱਖ ਹੁੰਦਾ ਕਿ ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਂ ਉੱਚਾ ਕੀਤਾ, ਮੈਡਲ ਲੈ ਕੇ ਆਉਂਦੇ, ਉਹਨਾਂ ਦੇ ਨਾਲ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਅਤੇ ਭਾਜਪਾ ਦੇ ਸੰਸਦ ਮੈਂਬਰ ਜਿਹੜੇ ਬ੍ਰਿਜ ਭੂਸ਼ਣ ਵਰਗੇ ਆ ਉਹਨਾਂ ਦੇ ਵੱਲੋਂ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਬਣਾਇਆ ਗਿਆ ਔਰ ਉਹ ਕੁੜੀਆਂ ਜਿਹੜੀਆਂ ਉਹ ਪਹਿਲਾਂ ਮਾਰਚ ਮਹੀਨੇ ਦੇ ਵਿੱਚ ਆਪਣੀ ਗਹਾਰ ਲੈ ਕੇ ਜੰਤਰ ਮੰਤਰ 'ਤੇ ਆਈਆਂ ਔਰ ਉਸ ਤੋਂ ਬਾਅਦ ਉਹਨਾਂ ਦੇ ਸੰਘਰਸ਼ ਦੀ ਬਦੌਲਤ ਅਤੇ ਮਾਣਯੋਗ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਉਸ ਦੇ ਖਿਲਾਫ FIR ਤਾਂ ਦਰਜ ਕਰ ਲਈ ਗਈ ਜਿਹਦੇ 'ਚ ਇੱਕ ਨਾਬਾਲਗ ਬੱਚੀ ਆ ਉਹਦੇ ਨਾਲ ਛੇੜਖਾਨੀ ਦੇ ਦੋਸ਼ ਦੇ ਤਹਿਤ ਪੋਕਸੋ ਐਕਟ ਵੀ ਲੱਗਿਆ ਹੋਇਆ। ਪਰ ਕਿਉਂਕਿ ਸਤਾ ਦੇ ਨਸ਼ੇ ਦੇ ਕਰਕੇ ਔਰ ਮੋਦੀ ਸਰਕਾਰ ਦਾ ਪੂਰਨ ਥਾਪੜਾ ਕਰਕੇ ਉਸ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਔਰ ਕੁੜੀਆਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਗਾ। ਨਾ ਸਿਰਫ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ, ਜਦੋਂ ਉਹਨਾਂ ਔਰਤਾਂ ਨੇ ਆਵਾਜ਼ ਉਠਾਈ ਜਿਹੜਾ ਇੱਕ ਬਹੁਤ ਵੱਡਾ ਜਿਗਰੇ ਦਾ ਮਸਲਾ ਹੈ, ਤਾਂ ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਕਿ ਇਹ ਦੇਸ਼ ਦਾ ਨਾਂ ਖਰਾਬ ਕਰ ਰਹੀਆਂ, ਜਦੋਂ ਕਿ ਉਹਨਾਂ ਨੇ ਦੇਸ਼ ਦਾ ਨਾਂ ਬਣਾਇਆ। ਪਰ ਦੇਸ਼ ਦਾ ਨਾਂ ਖਰਾਬ ਕਰਨ ਵਾਲੇ ਤਾਂ ਮੋਦੀ ਦੇ ਸੰਸਦ ਮੈਂਬਰ ਆ, ਉਹਦੇ ਹੋਰ ਵਿਧਾਇਕ ਨੇ, ਉਹਦੇ ਨਾਲ ਜੁੜਿਆ ਹੋਇਆ ਹੋਰ ਗੁੰਡਾ ਟੋਲਾ ਹੈ, ਜਿਨ੍ਹਾਂ ਦੇ ਕਰਕੇ ਦੇਸ਼ ਦਾ ਨਾਂ ਖਰਾਬ ਹੋ ਰਿਹਾ ਔਰ ਕੁੜੀਆਂ ਨੂੰ ਇਨਸਾਫ ਦੇਣ ਦੀ ਥਾਂ ਦੇ ਉੱਤੇ ਧਮਕਾਇਆ ਜਾ ਰਿਹਾ। ਪਰਸੋਂ ਰਾਤ ਨੂੰ ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਸਖਤੀ ਵਰਤੀ ਗਈ। ਇੱਕ ਮਹਿਲਾ ਪੱਤਰਕਾਰ ਜੋ ਉਹਨਾਂ ਦੀ ਕਵਰੇਜ ਕਰਨ ਵਾਸਤੇ ਗਈ, ਰਾਤ ਨੂੰ ਅੱਧੀ ਰਾਤ ਨੂੰ ਉਹਨੂੰ ਮਰਦਾਨਾ ਪੁਲਿਸ ਦੇ ਵੱਲੋਂ ਡਿਟੇਨ ਕੀਤਾ ਗਿਆ। ਪਰ ਜਦੋਂ ਤੋਂ ਮੋਦੀ ਸਰਕਾਰ ਹਿੰਦੁਸਤਾਨ ਦੀ ਸਤ੍ਹਾ 'ਤੇ ਆਈ ਹੈ, ਉਦੋਂ ਤੋਂ ਔਰਤਾਂ ਦੇ ਖਿਲਾਫ਼, ਦਲਿਤਾਂ ਦੇ ਖਿਲਾਫ਼, ਗਰੀਬ ਲੋਕਾਂ ਦੇ ਖਿਲਾਫ਼ ਜੁਰਮਾਂ ਦੇ ਵਿੱਚ ਵਾਧਾ ਹੋਇਆ ਔਰ ਮੋਦੀ ਦੀ ਫਿਰਕੂ ਫਾਸ਼ੀ ਹਕੂਮਤ ਦੇ ਤਹਿਤ ਹੀ ਅੱਜ ਸਾਡੇ ਦੇਸ਼ ਦਾ ਨਾਂ ਉੱਚਾ ਕਰਨ ਵਾਲੀਆਂ ਕੁੜੀਆਂ ਨੂੰ ਸੜਕਾਂ ਤੇ ਰੋਲਣਾ ਪੈ ਰਿਹਾ। ਇੱਥੇ ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਨੇ ਜੰਤਰ ਮੰਤਰ ਵਿਖੇ ਧਰਨਾ ਦੇ ਰਹੀ ਪਹਿਲਵਾਨਾਂ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਅਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਅਤੇ ਮਹਿਲਾ ਆਗੂ ਮੁੜ ਤੋਂ ਦਿੱਲੀ ਦੇ ਵਿੱਚ ਡੇਰੇ ਲਗਾ ਕੇ ਬੈਠ ਗਏ ਨੇ। ਇਸ ਦਰਮਿਆਨ ਕਿਸਾਨ ਆਗੂਆਂ ਨੇ ਮੋਦੀ ਸਰਕਾਰ ਅਤੇ ਬ੍ਰਿਜ ਭੂਸ਼ਣ ਦੇ ਪੁਤਲੇ ਫੂਕਣ ਦਾ ਵੀ ਐਲਾਨ ਕਰ ਦਿੱਤਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਪਾਉਂਦੇ ਹਾਂ ਮੁੱਖ ਖਬਰਾਂ ਤੇ। ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਤੇ ਅੱਜ ਫਿਰ ਹੋਇਆ ਧਮਾਕਾ। DGP ਨੇ ਕਿਹਾ ਧਮਾਕੇ ਲਈ ਕਰੂਡ ਬੰਬ ਦਾ ਕੀਤਾ ਗਿਆ ਇਸਤੇਮਾਲ। ਘਟਨਾ ਦੀ ਵੱਖ-ਵੱਖ ਪਹਿਲੂਆਂ ਤੋਂ ਹੋ ਰਹੀ ਹੈ ਜਾਂਚ।
ਮੁੱਖ ਮੰਤਰੀ ਮਾਨ ਨੇ ਗੜਸ਼ੰਕਰ ਵਿਖੇ ਛੋਟੀ ਬੇਈ ਪ੍ਰੋਜੈਕਟ ਦਾ ਰੱਖਿਆ ਨੀਂਹ ਪੱਥਰ। ਮਾਨ ਨੇ ਕਿਹਾ ਅਸੀਂ ਆਪਣੇ ਮੈਨੀਫੈਸਟੋ 'ਚ ਵਾਤਾਵਰਣ ਨੂੰ ਪਹਿਲ ਦਿੱਤੀ, ਦੂਜੀਆਂ ਪਾਰਟੀਆਂ ਦੇ ਮੈਨੀਫੈਸਟੋ 'ਚ ਹੁੰਦੀ ਹੈ ਨਫ਼ਰਤ। ਚਰਨਜੀਤ ਚੰਨੀ ਦੇ ਬੂਥ ਕੈਪਚਰਿੰਗ ਵਾਲੇ ਬਿਆਨ ਦਾ ਅਮਨ ਅਰੋੜਾ ਨੇ ਦਿੱਤਾ ਜਵਾਬ। ਅਮਨ ਅਰੋੜਾ ਨੇ ਕਿਹਾ ਕਾਂਗਰਸ ਨੇ ਆਪਣੀ ਹਾਰ ਮੰਨੀ, ਹਾਈਕਮਾਨ ਦੀਆਂ ਝਾੜਾਂ ਤੋਂ ਬਚਣ ਲਈ ਕੀਤੀ ਜਾ ਰਹੀ ਹੈ ਬਹਾਨੇਬਾਜ਼ੀ। ਨਵਜੋਤ ਸਿੱਧੂ ਦੇ ਮਾਨ ਸਰਕਾਰ 'ਤੇ ਤਿੱਖੇ ਹਮਲੇ। ਸਿੱਧੂ ਨੇ ਕਿਹਾ ਜਿਨ੍ਹਾਂ ਲੋਕਾਂ ਨੇ ਬਦਲਾਅ ਲਈ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਉਹ ਅੱਜ ਠੱਗਿਆ ਹੋਇਆ ਮਹਿਸੂਸ ਕਰ ਰਿਹਾ। ਅਤੇ ਸਿਮਰਨਜੀਤ ਸਿੰਘ ਮਾਨ ਨੇ ਲਾਹੌਰ 'ਚ ਮਾਰੇ ਗਏ 5 ਵਾਰ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਕੀਤੀ ਮੰਗ। ਮਾਨ ਨੇ ਇਤਰਾਜ਼ਯੋਗ ਬਿਆਨ ਦਿੰਦਿਆਂ ਕਿਹਾ 5 ਵਾਰ ਅੱਤਵਾਦੀ ਨਹੀਂ ਸਿੱਖਾਂ ਦਾ ਹੀਰੋ ਸੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਅਤੇ ਦੇਖਦੇ ਰਹੋ TV ਪੰਜਾਬ।